साथियों, जय गुरुदेव, धन गुरुदेव। आज मैं गल करन लग्या अमरीक सिंह बाजवा, जिन्हें मेरे साले ने रविदासिया कौम नू, चमार पुतां नू, चमारां दियां धीआं नू, चमारां दियां भैणां नू, बाल्मीकियां दियां भैणां नू, बाल्मीकियां दियां धीआं नू बहुत ही मंदी शब्दावली बोली, है ना, बहुत भैड़े लफज बोले। तो गुस्सा उहदा भी जायज़ आ, उदा उस भैण चोद दा मैनू ये ना कि तू गाला क्यों कढ़दा वा। ठीक है, ये एक गल होर दस दें, उन्हें वार बार ये गल कही अपनी वीडियो कि मैं जट दा पोतिया, मैं जट दा पोतिया, मैं जट दा पोतिया, है ना, कही है ना बार बार ये गल। तो मैं चमारा भी ये गल कहनी चाहना कि मेरे सारे तुहानू क्यों प्राउड नहीं हुंदा अपने आप ते कि असीं चमार हाँ, तुहानू अपने आप ते प्राउड क्यों महसूस नहीं हुंदा कि असीं जो हैगे हाँ असीं हैगे हाँ, तुहाडी गैरत क्यों नहीं जागदी, तुहाडी अणख ते जमीर क्यों नहीं जागदी। जे वह बंदा तुसीं कहिंदे तां है कि वह बोझां ना, इह गल कहिंदे ना, इह भी बोझां च आउंदे आ, इह भी शूदरां च आउंदे आ। फिर वह अपने आप से प्राउड महसूस कर रहा कि मैं एक जट का पोतिया, मैं एक जट का पोतिया, तो तुम मरे भैन चोदो, तुहाडे च गैरत है नहीं, तुहाडे च जमीर है नहीं, तुहाडी तुसी क्यों नहीं अणख नाल इज्जत नाल कह सकते कि असीं चमार हाँ, ओए चमार दे पोतिया, तेरी भैन चोदी पड़ के तेरी, है ना, कह सकते हैं ना, पर नहीं, तुहाडे च हीण भावना भरी हुई है, तो कुत्ते लोग तुहाडे च हीण भावना भरते पे आ, ठोक ठोक के भरते पे आ। ठीक है, तुसी अपने आप नूं चमार कह के तो अपनी बेइज्जती समझदे कि पता नहीं, तुसी ओ ही रहना पुत जो हैगे आ। अज तुहाडियां धीआं भैणां नूं शरेआम उस बंदे ने ऐन लम्मा पै के शरेआम ये गल्लां कहीआं कि मैं तुहाडियां भैणां नाल आ करदा रहा, तुहाडियां धीआं नाल चमारो आ करदा रहा, चमारो तुहाडियां भैणां मैं इत्थे इत्थे चोदियां, ते तुहानूं शर्म आई उस गल दी नहीं, पर तुसी ते कहणा ही नहीं अपने आप नूं चमार हां सी। तुहानू एडे एडे बड़े प्लेटफार्म मिले, बहुत तगड़े तगड़े प्लेटफार्म के तुम एक हो जाओ, एक मुठ हो जाओ, किसी तरीके भी एक मुठ हो जाओ, पर नहीं, तुम छणकना फड़ लिया बोझन आला, भुगतो हूँ, वो बोझने ही हो जिहड़ा गाला कढ़दा पिया ना तुहाडियां धीआं नूं, तुहाडियां भैणां नूं, तुहाडियां मावां नूं, वो बोझना च ही पैदा होया वा। ठीक है, तो मैनू नहीं पता तुहानू तकलीफ हैगी कि नहीं हैगी, पर मैनू बहुत तकलीफ आ, क्योंकि उन्हें शरेआम चमारां नूं कहा, शरेआम बाल्मीकियां नूं कहा कि तुहाडियां भैणां ते चढ़दा रहा, तुहाडियां मावां ते चढ़दा रहा। ते हुण मैं उस भैण चोद वल नूं वी होण लग्गिया, गल सुणो बाजवा, अमरीक सिंह बाजवा, तेरी भैण ते मैं ज़्यादा नहीं गां तक जाना, क्योंकि तू बैठा इस टाइम इंग्लैंड च, जे तू इत्थे हुंदा ना पंजाब च, जे घरों कढ़ के ना टुक दिंदे तैनू तां पुत नाम बटा के रख दिंदा। ठीक आ, हाँ, इदां दे चमार पुत बैठे इत्थे अणख वाले, ते तू ये गल कही कि तुहाडियां भैणां ते तुहाडियां मावां ते, मैनू सारी स्टोरी दा पता लग गया उत्थों कि की होया तेरे नाल की नहीं, तू ही जायज आ पुत, क्योंकि तेरिया कुड़ियां नू, तेरिया कुड़ियां नू चमारां दे मुंडे पसंद आए। ठीक आ, तेरिया कुड़ियां नू चमारां दे मुंडे पसंद आए, दोनों नू ही चमारां नाल विआह करवा लै, उन्हां चमारां नू गालां कढ जिहड़े मजे लैण डए आ। ਠੀਕ ਆ, ਉਹ ਦੋ ਜਿਹੜੇ ਮਜ਼ੇ ਲੈਣ ਡਏ ਆ ਨਾ ਤੇਰੀਆਂ ਕੁੜੀਆਂ ਨਾਲ, ਉਹਨਾਂ ਨੂੰ ਗਾਲਾਂ ਕੱਢ, ਸਾਰੇ ਚਮਾਰਾਂ ਨੂੰ ਗਾਲਾਂ ਕੱਢੀਆਂ ਤੇਰੀ ਭੈਣ ਦੀ, ਤੇਰੀ ਦੀ, ਮੈਂ ਹੁਣ ਮੈਂ ਕਹਿਣਾ ਨਹੀਂ ਕਿਉਂਕਿ ਮੇਰੀਆਂ ਭੈਣਾਂ ਵੀ ਮੇਰੇ ਨਾਲ ਜੁੜੀਆਂ ਇੱਥੇ, ਅਤੇ ਮੇਰੀਆਂ ਮਾਵਾਂ ਬਰਾਬਰ, ਮਾਤਾਵਾਂ ਬਰਾਬਰ, ਬਹੁਤ ਸਾਰੀਆਂ ਜੁੜੀਆਂ ਹੋਈਆਂ ਲੇਡੀਜ਼ ਹੈਗੀਆਂ। ਠੀਕ ਆ, ਕਿਉਂਕਿ ਅਸੀਂ ਥੋੜ੍ਹੇ ਜਿਹੇ ਕੁਛ ਹੋਰ ਟਾਈਪ ਦੇ ਹਾਂ, ਅਤੇ ਉਹ ਚਮਾਰ ਨਹੀਂ ਰਹਿ ਗਿਆ, ਇਹ ਪੜ੍ਹੇ ਲਿਖੇ ਪੁੱਤ ਚਮਾਰ ਆ, ਅੱਗੇ ਵਧੂ ਚਮਾਰ ਆ, ਗਾਂਹ ਵਧੂ ਚਮਾਰ ਆ। ਠੀਕ ਆ, ਤੈਨੂੰ ਤਾਂ ਸ਼ਰਮ ਹੋਣੀ ਚਾਹੀਦੀ ਹੈ ਇਸ ਗੱਲ ਦੀ ਕਿ ਤੂੰ ਕਹਿੰਦਾ ਤੁਹਾਡੀਆਂ ਕੁੜੀਆਂ ਨਾਲ, ਮੈਂ ਤੁਹਾਡੀਆਂ ਮਾਵਾਂ ਨਾਲ ਇਸ ਉਮਰ 'ਚ ਆਹ ਕਰਦਾ ਰਿਹਾ। ਉਸ ਟਾਈਮ 'ਚ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ, ਗਰੀਬੀ ਹੋ ਸਕਦੀ ਹੈ, ਚਲੋ ਤੂੰ ਕਰ ਲਿਆ, ਮੰਨ ਲਿਆ ਤੂੰ ਕਰ ਲਿਆ, ਪਰ ਤੂੰ ਤਾਂ ਇੰਗਲੈਂਡ 'ਚ ਬੈਠਾ, ਤੇਰੇ ਕੋਲ ਤਾਂ ਪੈਸਾ ਬੜਾ, ਤੇਰੇ ਕੋਲ ਤਾਂ ਬਹੁਤ ਕੁਛ ਆ ਇੱਥੇ, ਹੈ ਨਾ, ਅਤੇ ਤੇਰੀਆਂ ਕੁੜੀਆਂ ਨੂੰ ਕਾਹਦੀ ਭੁੱਖ ਸੀ ਭਰਾ, ਤੇਰੀਆਂ ਕੁੜੀਆਂ ਨੂੰ ਕਾਹਦੀ ਭੁੱਖ ਸੀ ਕਿ ਚਮਾਰਾਂ ਕੋਲ ਚਲੀਆਂ ਗਈਆਂ। ਦੱਸ, ਮੈਨੂੰ ਇਹ ਵੀ ਪਤਾ ਲੱਗਾ ਕਿ ਹੁਣ ਤੇਰੀ ਘਰ ਵਾਲੀ ਆ ਜਿਹੜੀ, ਉਹ ਉਹਨਾਂ ਮੁੰਡਿਆਂ ਦੀਆਂ ਪਿਓਾਂ ਨਾਲ ਗੱਲ ਕਰਦੀ ਪਈ ਆ, ਤੈਨੂੰ ਇਸ ਗੱਲ ਦਾ ਫਿਕਰ ਪਤਾ ਲੱਗਾ ਆ ਕਿ ਕਿਤੇ ਮੇਰੀ ਘਰ ਵਾਲੀ ਵੀ ਨਾ ਉਹਨਾਂ ਦੇ ਪਿਓ ਨਾਲ ਚਲੀ ਜਾਏ, ਹੈ ਨਾ, ਇਹ ਫਿਕਰ ਲੱਗੀ ਆ। ਭੈਣ ਚੋਦਾ
ਤੁਹਾਡੇ 'ਚ ਹੁਣ ਮੈਂ ਕੀ ਕਹਾਂ, ਮਰਦਾਨਾ ਕਮਜ਼ੋਰੀ ਦੀ ਨਾ ਦਵਾਈ ਖਾਇਆ ਕਰ। ਜਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਸੀ ਉਹ ਚਮਾਰਾਂ ਤੋਂ ਮਿਲੀ ਉਹਨਾਂ ਨੂੰ, ਤਾਂ ਉਹ ਚਲ ਗਈਆਂ ਚਮਾਰਾਂ ਨਾਲ। ਤੁਸੀਂ ਤਾਂ ਕਿਸੇ ਚਮਾਰੀ ਦੀ ਜਾਂ ਬਾਲਮੀਕੀਆਂ ਦੀ ਕੁੜੀ ਦੀ ਜਾਂ ਕੋਈ ਮੰਨ ਲਓ ਜਿਹਦੇ ਨਾਲ ਵੀ ਤੂੰ ਕਹਿੰਦਾ ਅਸੀਂ ਐਂ ਐਂ ਕਰ ਦਿੱਤਾ, ਆਹ ਕੀਤਾ, ਉਹ ਕੀਤਾ, ਉਹ ਕੁੜੀ ਦੀ ਕੋਈ ਮਜਬੂਰੀ ਹੋਊਗੀ, ਗਰੀਬੀ 'ਚ ਕੀਤਾ ਜਾਂ ਜੋ ਵੀ ਤੂੰ ਕੀਤਾ, ਪਰ ਤੇਰੀਆਂ ਕੁੜੀਆਂ ਦੀ ਕੀ ਮਜਬੂਰੀ ਸੀ ਹੈਂ, ਜਾਂ ਤੇਰੀ ਘਰਵਾਲੀ ਦੀ ਕੀ ਮਜਬੂਰੀ ਆ, ਦੱਸ ਸਕਦਾ? ਮਰਦਾਨਾ ਕਮਜ਼ੋਰੀ, ਚਮਾਰਾਂ 'ਚ ਇਹ ਕਮਜ਼ੋਰੀ ਨਹੀਂ ਆਉਂਦੀ ਪੁੱਤ। ਹਾਂ, ਕਿ ਅੱਜ ਮੈਂ ਕਿਸੇ ਗੁਰੂ ਦਾ ਨਾਮ ਨਹੀਂ ਲੈਣਾ, ਤੇਰੇ ਮਗਰ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਹੈ ਨਾ, ਹਰਦੋ ਹੀ ਲਾਨਤਾ ਤੇਰੇ ਭੈਣ ਚੋਦਾ ਕੁੱਤਿਆ। ਜੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਮਗਰ ਲਾ ਕੇ ਲੋਕਾਂ ਦੀਆਂ ਤੂੰ ਉਹ ਗੋਰਿਆਂ ਵਾਲੇ ਕੰਮ ਕਰਦਾ ਪਿਆ ਨਾ, ਵੀ ਮੈਂ ਕਰਦਾ ਸੀ, ਮੈਂ ਉਹ ਕਰਦਾ ਸੀ, ਤੇਰੀ ਭੈਣ ਦੀ ਲਾਨਤ ਤੇਰੀ ਦੀ ਕੁੱਤੇ ਦੀ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਹਯਾ ਆਉਣੀ ਚਾਹੀਦੀ ਹੈ। ਅਤੇ ਸਾਰੀ ਸਿੱਖ ਕਮਿਊਨਿਟੀ ਅੱਗੇ ਵੀ ਇਹ ਬੇਨਤੀ ਆ ਕਿ ਗੁਰੂ ਨਾਨਕ ਦੇਵ ਜੀ ਦੀ ਫੋਟੋ ਮਗਰ ਲਾ ਕੇ ਕੁੱਤੇ ਨੇ ਉਹ ਗੱਲਾਂ ਕਹੀਆਂ, ਉਹ ਭੌਂਕਿਆ ਕਿ ਸੁਣ ਕੇ ਯਾਨੀ ਕਿ ਸ਼ਰਮ ਹੀ ਆਉਂਦੀ ਆ ਕਿ ਸਾਲਾ ਕੀ ਭੌਂਕਦਾ ਪਿਆ। ਸਿੱਖ ਕਮਿਊਨਿਟੀ ਵੀ ਇਹਦੇ 'ਤੇ ਪਰਚਾ ਕਰਵਾਓ ਕੁੱਤੇ ਬੰਦੇ 'ਤੇ। ਅਤੇ ਬਾਕੀ ਇੰਗਲੈਂਡ ਰਹਿਣ ਵਾਲੇ ਮੇਰੇ ਭਰਾ ਜਿੰਨੇ ਵੀ ਹੈ ਨਾ, ਤੁਹਾਡੇ ਇੱਥੇ ਮੈਨੂੰ ਪਤਾ ਥੋੜ੍ਹੇ ਜਿਹੇ ਹੈਗੇ ਆ ਵਿੱਚ, ਜਿਹੜੇ ਆਪਣੇ ਆਪ ਨੂੰ ਪਤਾ ਨਹੀਂ ਬਹੁਤ ਫਿਲੋਸਫਰ ਸਮਝਦੇ ਆ ਸਾਰੇ, ਧੀਏ ਇੱਕ ਦਿਨ ਆ ਜਾਂਦੇ ਉੱਠ ਕੇ ਆਪਣੇ ਸਮਾਜ ਨੂੰ ਭੰਡਣ ਲਈ ਰੇਡੀਓ 'ਚ ਲੈ ਕੇ। ਉਹਨਾਂ ਅੱਗੇ ਵੀ ਬੇਨਤੀ ਆ, ਤੁਸੀਂ ਹਰ ਇੱਕ ਰੇਡੀਓ 'ਤੇ ਹਰ ਇੱਕ ਇੰਟਰਵਿਊ 'ਚ ਅਸੀਂ ਡਾਂਗ ਵਾਲੇ ਬਾਬੇ ਦੇ ਹਾਂ, ਚੇਲੇ ਹਾਂ, ਅਸੀਂ ਅਗਰਬੱਤੀਆਂ ਲਾਉਣ ਵਾਲੇ ਦੇ ਨਹੀਂ, ਭੌਂਕਦੇ ਹਾਂ ਨਾ ਇਹ ਗੱਲ, ਕਿੱਥੇ ਤੁਹਾਡੀ ਡਾਂਗ ਢਾਡੀ ਪਹੁੰਚ ਦੇਤੀ, ਕਿੱਥੇ ਹਾਂ ਅੱਜ ਤੁਸੀਂ ਸਾਲੇ? ਉਹ ਤੁਹਾਡੇ ਇੰਗਲੈਂਡ 'ਚ ਬੈਠਾ ਬੰਦਾ ਮਰੋ ਜਾ ਕੇ ਉੱਥੇ ਹੈਂ ਕ੍ਰਾਂਤੀਕਾਰੀ ਦੱਸਦੇ ਹਾਂ, ਅਸੀਂ ਗੁਰੂ ਰਵਿਦਾਸ ਜੀ ਨੂੰ ਇੱਦਾਂ ਨਹੀਂ ਮੰਨਦੇ, ਅਸੀਂ ਤਾਂ ਕ੍ਰਾਂਤੀਕਾਰੀ ਤਰੀਕੇ ਨਾਲ ਮੰਨਦੇ ਹਾਂ, ਆ ਤੁਹਾਡੀ ਬੁਣਚ ਦੇਤੀ ਡਾਂਗ ਉਹਨੇ ਤੁਹਾਡੀ, ਤੁਸੀਂ ਕਿੱਥੇ ਮਰੇ ਪਏ ਹਾਂ ਦੱਸੋ ਜ਼ਰਾ ਹੈਂ? ਜੇ ਨਹੀਂ ਕਿਸੇ 'ਚ ਤੜ ਹੈਗੀ ਨਾ, ਤਾਂ ਆਹ ਲਵਾਓ ਵੀਜ਼ਾ ਮੇਰਾ ਇੰਗਲੈਂਡ ਦਾ, ਠੀਕ ਆ, ਮੈਂ ਭੇਜਦਾ ਆਪਣੇ ਵਰਕ, ਮੈਂ ਭੇਜਦਾ ਆਪਣੇ ਪੇਪਰ, ਮੇਰਾ ਲਗਵਾਓ ਵੀਜ਼ਾ, ਸਾਰੇ ਸਾਲ ਦੀ ਕੈਦ ਹੋ ਜਾਊ, 6 ਮਹੀਨਿਆਂ ਦੀ ਹੋ ਜਾਊ, ਜ਼ਿਆਦਾ ਨਹੀਂ ਤਾਂ ਥੱਪੜ ਤਾਂ ਮਾਰ ਕੇ ਦਿਖਾਓ, ਇੰਗਲੈਂਡ 'ਚ ਬੈਠੇ ਹੋ ਤੁਸੀਂ, ਥੱਪੜਾ ਤਾਂ ਫਿਰੋ ਇੱਕ ਵਾਰੀ, ਛੱਤਰ ਤਾਂ ਫਿਰੋ ਇੱਕ ਵਾਰੀ, ਉਹ ਦੇਖ ਲਓ ਜਿਨ੍ਹਾਂ 'ਚ ਅਣਖ ਅਤੇ ਇੱਜ਼ਤ ਆ ਨਾ, ਉਹ ਦੇਖ ਲਓ ਕਿੱਥੇ ਜਾ ਕੇ ਠੋਕਿਆ ਉਹਨਾਂ ਦੇ ਧਰਮ ਦੇ ਬਾਰ ਖਿਲਾਫ ਬੋਲਣ ਵਾਲਾ, ਪਤਾ ਕੁਛ? ਉਹ ਧਰਮ ਦੀਆਂ ਗੱਲਾਂ ਲੱਗ ਗਿਆ, ਇਹ ਤਾਂ ਤੁਹਾਡੀਆਂ ਧੀਆਂ ਭੈਣਾਂ ਨੂੰ ਸ਼ਰੇਆਮ ਕਹਿ ਗਿਆ, ਆ ਆਪਣੀ ਜ਼ਮੀਰ ਨੂੰ ਜਗਾਓ ਮਾੜਾ ਜਿਹਾ, ਠੀਕ ਆ। ਅਤੇ ਮੈਂ ਕੱਟੜ ਚਮਾਰ ਹਾਂ, ਇੱਕ ਠੋਕ ਕੇ ਕਹਿੰਦਾ ਚਮਾਰ ਦਾ ਪੋਤਿਆਂ ਰਵਿਦਾਸੀਆ ਚਮਾਰ ਹਾਂ, ਠੀਕ ਆ, ਜਿਹੜੇ ਭੈਣ ਚੋ ਚਿਹਮਤ ਆ ਸਿੱਧਾ ਠਿੱਕ 'ਚ ਵੱਜੇ ਆ ਕੇ। ਬਾਕੀ ਇਹਦੇ ਘਰ ਦਾ ਪਤਾ ਲੱਭੋ, ਜੇ ਇਹਦੇ ਘਰ ਤੱਕ ਨਾ ਪਹੁੰਚਾ ਨਾ ਮੈਂ ਤਾਂ ਮੇਰਾ ਨਾਮ ਬਟਾ ਦਿਓ, ਸਮਝ ਗਏ? ਇਹਦੇ ਘਰ ਦਾ ਪਤਾ ਲੱਭੋ, ਇੱਥੇ ਪੰਜਾਬ 'ਚ ਕਿੱਥੇ ਇਹਦਾ ਘਰ ਆ ਭੈਣ ਚੋ, ਜੇ ਗੱਡੀਆਂ ਭਰ ਕੇ ਨਾ ਜਾ ਵੜੇ ਤਾਂ ਸਾਡਾ ਨਾਮ ਬਟਾ ਦਿਓ। ਬਾਕੀ ਆਪਣੀ ਅਣਖ ਆਪਣੀ ਇੱਜ਼ਤ ਬਣਾਉਣੀ ਸਿੱਖੋ, ਇਹ ਖੂਨ 'ਚ ਹੁੰਦਾ ਸਾਰਾ ਕੁਛ, ਖੂਨ 'ਚ, ਬਲੱਡ 'ਚ ਚਾਹੀਦਾ, ਬਲੱਡ 'ਚ ਤੁਹਾਡੇ 'ਚ, ਉੱਦਾਂ ਤਾਂ ਤੁਸੀਂ ਸਾਰਾ ਦਿਨ ਗੱਲਾਂ ਮਾਰਦੇ, ਸਾਡਾ ਬਲੱਡ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਸਾਡੇ ਬਲੱਡ 'ਚ ਫਲਾਨਾ, ਸਾਡੇ ਬਲੱਡ 'ਚ ਡਿਗੜੀਨਾ, ਕੀ ਆ ਤੁਹਾਡੇ ਬਲੱਡ 'ਚ ਹੈਂ? ਇਸ ਵੇਲੇ ਨੂੰ ਘਰੇ ਜਾ ਕੇ ਠੋਕਿਆ ਹੁੰਦਾ ਘਰੇ ਜਾ ਕੇ, ਠੀਕ ਹੈ, ਸਿੱਧੀਆਂ ਗਾਲਾਂ ਯਾਰ, ਤੁਹਾਡੀਆਂ ਭੈਣਾਂ ਨਾਲ ਆਹ ਕੀਤਾ ਚਮਾਰੋ, ਤੁਹਾਡੀਆਂ ਬਾਲਮੀਕੀਆਂ ਦੀਆਂ ਕੁੜੀਆਂ ਨਾਲ ਆਹ ਕੀਤਾ, ਤਾਂ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿਤੇ? ਫਿਰ ਜ਼ਿਆਦਾ ਬੋਲਿਆ ਹੋਵੇ ਤਾਂ ਖਿਮਾ ਦਾ ਜਾਜਕ ਹਾਂ, ਪਰ ਮੈਂ ਉਹ ਬੰਦਿਆਂ 'ਚੋਂ ਹੈ ਨਹੀਂ, ਠੀਕ ਆ। ਇਹਦਾ ਪਤਾ ਲੱਭ ਲਓ, ਇਹਦਾ ਕਰ ਦਿਓ ਕਾਂਡ, ਇਹਦਾ ਕੋਈ ਗੱਲ ਨਹੀਂ, ਕਿਤੇ ਨਹੀਂ ਮਰਨ ਨਹੀਂ ਲੱਗੇ, ਹਾਂ 2-4-5 ਸਾਲ ਕੈਦ ਹੋਊਗੀ, ਕੋਈ ਗੱਲ ਨਹੀਂ, ਭੁਗਤ ਲਿਓ, ਇੱਦਾਂ ਦੀ ਕੋਈ ਗੱਲ ਨਹੀਂ, ਪਰ ਜ਼ਮੀਰ ਜਾਗਦੀ ਰੱਖੋ, ਅਣਖ ਜਾਗਦੀ ਰੱਖੋ, ਇੱਜ਼ਤ ਜਾਗਦੀ ਰੱਖੋ, ਠੀਕ ਆ। ਬਾਕੀ ਭਰਾਵਾ ਤੂੰ ਆਪਣੇ ਘਰ ਦੀਆਂ ਸਾਂਭ ਕੇ ਰੱਖ, ਆ ਜਿਹੜਾ ਅਮਰੀਕ ਸਿੰਘ ਬਾਜਵਾ ਆ, ਤੇਰੀ ਜੇ ਭੈਣ ਚੋਦਣ 'ਤੇ ਆ ਗਿਆ ਨਾ ਚਮਾਰ, ਤਾਂ ਘਰ 'ਚ ਵੜ ਕੇ ਝੋ ਸਕਦੇ ਅੰਦਰ ਤੇਰੇ ਸਾਹਮਣੇ, ਪਰ ਨਹੀਂ, ਸਾਨੂੰ ਇਹ ਚੀਜ਼ਾਂ ਇਜਾਜ਼ਤ ਨਹੀਂ ਦਿੰਦੀਆਂ, ਅਸੀਂ ਇਹ ਚੀਜ਼ਾਂ ਕਰ ਨਹੀਂ ਸਕਦੇ, ਕਿਉਂਕਿ ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਹਾਂ। ਅੱਜ ਮੈਂ ਜਿੱਦਾਂ ਤੂੰ ਚਮਾਰਾਂ ਨੂੰ ਮੂੰਹ ਪਾੜ ਪਾੜ ਕੇ ਗਾਲਾਂ ਕੱਢੀਆਂ ਨਾ, ਚਮਾਰੀਆਂ ਫਲਾਨਾ, ਮੈਂ ਵੀ ਜੱਟਾਂ ਦੀਆਂ ਨਾਂ ਲੈ ਕੇ ਗਾਲਾਂ ਕੱਢ ਸਕਦਾ ਸੀ, ਪਰ ਨਹੀਂ, ਸਾਡਾ ਸਾਰੇ ਜੱਟਾਂ ਨਾਲ ਕੋਈ ਵੈਰ ਥੋੜ੍ਹਾ, ਸਾਡਾ ਅਸੀਂ ਵੈਰ ਪਾਉਣਾ ਕਿਉਂ ਆ, ਸਾਡਾ ਤਾਂ ਤੇਰੇ ਵਰਗੇ ਦੱਲਿਆਂ ਦੇ ਨਾਲ ਵੈਰ ਆ, ਤੇਰੇ ਵਰਗੇ ਕੁੱਤਿਆਂ ਦੇ ਨਾਲ ਵੈਰ ਆ, ਅਤੇ ਤੇਰੇ ਵਰਗੇ
हूँ मैं की कहां, शकल देख अपनी किदां दी है भैण चोदा, जिदा गुआंढियां गुआंढ विच तेरे, मैं की कहां हूँ, पाकिस्तानी रहिंदे हुण दो चार, इदां दी शकल आ तेरी। अपने आप नूं तू कहिंदा मैं अमरीक सिंह बाजवा, साला मेरा ना होवे तां तेरी भैण ते चढ़ा तेरी ते।